कहाँ हो जाते यार जे लिया कैम हो जा बच्चा थर तरड़ तरता रहन दे एन दी नकड़ी देने या नहीं बचना नहीं मारदा तैनू सप दिखाउना मैं ते तेरा दादा बेला ही खांदे सप कढ मैं लैना मैथों सप फड़िया नहीं जांदा अक दी जाड़ है तो समार के इन्हां नू लोकां नू दसांगे के गिद्दड़ा सिंगी है एन दी नकड़ी देने या प्रेत आ गया तेरे सुनिहार दा पता कर इसका काम उसी को साजे दूसरा चलाए तो डंडोरा बाजे सुन फिर चमकीले दी तैनू सुनाउना तो अगे लोग बाबियां ते विश्वास रखदे सी हुण बाबे सब तो वध जगाड़ी नहीं गल बनी पुत पिछों कस हां ना तो कोई सप मिलिया हां ना कोई चननवीरा मिलिया ना कोई गो मिली ना कोई न्योला मिलिया कुछ नहीं मिलिया ना कोई बिल्ला मिलिया जदों मैं तेरे दादे नाल आउंदा हुंदा सी पंजाब दे विच मैं कहना गोहां ते शेषक नाग ते दस दस फड़ लैंदे अच्छा बड़े सप हुंदे सी बड़ियां चनन गीरे बड़े गोए हुए हुंदे सी बिल्ला बिल्ला बिल्ले ते बड़े मारे पुत बड़े असी रोज मैं ते तेरा दादा बिल्ला ही खांदे बिल्ला खाना टिब्बियां ते जाना पैना पुत टिब्बे हुण टिब्बा किथे ओ टिब्बे पुत गल सुन जिहड़े खान है ना ने टिब्बियां दी आई सी ताई सी फेरती आ वेख ला झोने ला दिते जदों पहला असीं आउंदे सी बड़े टिब्बे हुंदे सी छोटा जिहा हुंदा सी मैं अच्छा ना टिब्बा फिर नेड़े तेड़े किते भी नहीं मिलना गुरु जी ओए टिब्बे ता पुत मैं तैनूं दस्या इन्हां ने उजाड़ते हुण ता टिब्बा देखण नूं भी नहीं रह गया बस आहा पिंड दे दवाले इक दो फुद्दू जे टिब्बे आ टिब्बियां जिया रह गया पुत बड़ा बुरा हाल है चल टिब्बे का उजाड़ते फिर गुरु जी जिम्मे जानवर फिर किधर गए जेड़े आहा गो चन्नन घीरे पुत जेड़े सप सी जां चन्नन घीरे जदों इह फसल बीजदे आ फसल दे उत्ते रेहां स्परेहां जहरीलियां करदे पदान पदान वगैरा नाल ओह मर गए पुत हुण तां कोई किस्मत दा जेड़ा बली आ ओही जानवर है नहीं तां बड़ा बुरा आ जा तैनूं टिब्बा दिखाउणा रहण दे ओ रहण दे एन दी नकड़ी देणे आ नहीं बचणा जिसका काम उसी को साजे दूसरा चलाए तो डंडोरा बाजे चल वाहन की नकड़ी देने मन मड़ी जी की निकले बीन तो मैं सप कड के दिखाऊ अज टिब्बे लै सुन फिर चमकीले दी तैनू सुनाउना तो सुना वा हाँ जा एन दी नकड़ी देने प्रेत आ गया तेरे सिर हिलाउन लग पे हैं चमकीले दा सुर ला के दिखाया गो ने गो ओ गो नहीं सप फड़ के दिखावांगे आज ओए आज गो भी खवावांगे तैनू गल सुन ला बच्चा अज तैनू बिल्ला मार के खवावांगे बिल्ले दा नजारा देख ला फायदे देख खुचा देख नाट ग्यारह दे मूह ਸਲੈਂਸਰ ਵਰਗੀ ਪਈ ਆ ਢਿੱਡ ਤਾਂ ਦੇਖ ਲਾ ਪਿਆ ਨਾ 14 ਡੀਟੀ ਦੇ ਹੈਂਡਲ ਵਰਗਾ ਬਿੱਲੇ ਦੇ ਇੰਨੇ ਫਾਇਦੇ ਆ ਬਿੱਲੇ ਦੇ ਨਾਲ ਤਾਕਤਾਂ ਆਉਂਦੀਆਂ ਬੱਚਾ ਬਿੱਲਾ ਮਾਰ ਕੇ ਖਵਾਉਨੇ ਆ ਤੈਨੂੰ ਖਵਾਵੇ ਉਹ ਵੀ ਜਿਹੜਾ ਟਿੱਬਿਆਂ ਦਾ ਬਿੱਲਾ ਹੁੰਦਾ ਲਾਲ ਲਾਲ ਬਿੱਲਾ ਮੈਂ ਨਜ਼ਾਰਾ ਆ ਜੂ ਆਜਾ ਪਤਰਾ ਆਜਾ ਕਿਆ ਬਾਤ ਆ ਬਈ ਬੱਲੇ ਬੱਲੇ ਹੋਈ ਪਿਆ ਚੱਕ ਕੇ ਫੜਾ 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 ਉਹ ਬੱਲੇ ਗਿੱਦੜ ਸਿੰਘੀ ਮਿਲ ਗਈ ਕਮਾਲ ਦੀ ਗੱਲ ਹੈ ਗਿੱਦੜ ਸਿੰਘੀ ਮਿਲ ਗਈ ਹੈ ਫਿਰ ਆ ਸਾਰੀਆਂ ਚੱਕ ਲੈਣਾ ਜੀ ਓਏ ਕਮਾਲ ਦੀ ਗੱਲ ਹੈ ਓਏ ਤੈਨੂੰ ਅਕਲ ਕਦੋਂ ਆਊਗੀ ਭੈਣ ਦੀ ਨਕੜੀ ਦੇਣੇ ਆ ਅੱਕ ਦੀ ਜਾੜ ਹੈ ਧੋ ਸਮਾਰ ਕੇ ਇਹਨਾਂ ਨੂੰ ਲੋਕਾਂ ਨੂੰ ਦੱਸਾਂਗੇ ਕਿ ਗਿੱਦੜ ਸਿੰਘੀ ਆ ਲੋਕਾਂ ਨੂੰ ਫੁੱਦੂ ਬਣਾਵਾਂਗੇ ਆਓ ਅੱਜ ਕੱਲ੍ਹ ਕਿਹੜਾ ਕਿਸੇ ਨੂੰ ਪਤਾ ਕਿਹੜਾ ਕਿਸੇ ਨੂੰ ਪਤਾ ਹੈ ਗਿੱਦੜ ਸਿੰਘੀ ਆ ਚੱਕ ਲਾ ਇੱਕ ਅੱਧੀ ਹੋਰ ਚੱਕ ਲਾ 35-40 ਹਜ਼ਾਰ ਰੁਪਈਆ ਵੱਟਦੇ ਪਏ ਆ ਜੀ ਮਾੜਾ ਜਿਹਾ ਸੰਧੂਰ ਪਾ ਲੈ ਮੀਂਹ ਨਾਲ ਆ ਵੀ ਵਿੱਚ ਸਿੱਟ ਲੈ ਆ ਜਾ ਮੇਰਾ ਪੁੱਤ ਇੱਥੇ ਹੀ ਅਰਬੇ ਸਿੱਖੇਗਾ ਨਾ ਬਸ ਬਹੁਤ ਆ ਪੁੱਤ ਬਹੁਤ ਆ ਹੈਂ ਕੋਈ ਗੱਲ ਨਹੀਂ ਲੈ ਲਾ ਨਾਲ ਆ ਜਾ ਮਾੜਾ ਜਿਹਾ ਸੱਪ ਸਲੂਟੀ ਤੋਂ ਧਿਆਨ ਨਾਲ ਇਸ ਮੌਕੇ ਸੱਪ ਸਲੂਟੀਆਂ ਬਹੁਤ ਨਿਕਲਦੀਆਂ ਹੈ ਬੱਚਾ ਤੇ ਚੱਜ ਨਾਲ ਲੱਭ ਲਾ ਉਹ ਧਿਆਨ ਨਾਲ ਦੇਖ ਮਿਲ ਜੂਗੀ ਬੱਚਾ ਕਿਉਂ ਟੈਨਸ਼ਨ ਲੈਂਦਾ ਹੁੰਦਾ ਹੈ ਨਹੀਂ ਗੁਰੂ ਜੀ
ਧਿਆਨ ਨਾਲ ਦੇਖ ਲੈ ਕੰਜਰ ਦਿਆ ਪੁੱਤਾ ਹੈ ਕਿਉਂ ਨੀ ਪੁਰਾਣੇ ਅਸੀਂ ਨਾਥ ਹੁੰਦੇ ਸੀ ਉਹ ਛੇ ਛੇ ਮਹੀਨੇ ਟਿੱਬਿਆਂ ਦੇ ਵਿੱਚ ਖੋਜਾਂ ਕਰਦੇ ਆਹੀ ਜੜੀ ਬੂਟੀਆਂ ਭਾਲਦੇ ਅੱਜ ਕੱਲ੍ਹ ਦੇ ਨਵੇਂ ਜੇ ਫੁੱਦੂ ਬੰਦੇ ਆ ਜਿਹੜੇ ਤੁਸੀਂ 5 ਮਿੰਟ ਬੜੇ ਨਹੀਂ ਗਏ ਤੇ ਤੁਹਾਨੂੰ ਕੁਛ ਇੱਥੇ ਆਇਆ ਨਹੀਂ ਆ ਜਾ ਮੈਨੂੰ ਪਤਾ ਤਾਂ ਇੱਥੋਂ ਕੁਛ ਨਹੀਂ ਹੋਣਾ ਆ ਜਾ ਕੰਜਰ ਦਿਆ ਪੁੱਤਾ ਓਏ ਹੋਊਗਾ ਜੇ ਲੱਭੇਗਾ ਤਾਂ ਫੇਰ ਐ ਕਰ ਆ ਕਰੀਰ ਦੇ ਡੱਕੇ ਤੋੜ ਕੇ ਲਿਆ ਹਾਂ ਤੋੜ ਕੇ ਲਿਆ ਕੱਲ ਨੂੰ ਮੈਂ ਵੀ ਕਹਿੰਦੇ ਆ ਮੇਰੇ ਚੇਲੇ ਨੇ ਡੱਕਾ ਤਾਂ ਤੋੜਿਆ ਡੱਕੇ ਤੋੜ ਲਿਆ ਕਰਨੇ ਕੀ ਇਹ ਮੈਂ ਆਪਣਾ ਡੱਕੇ ਸਿਰ ਦੇ ਵਿੱਚ ਲੈਣੇ ਆ ਹੋਰ ਦੱਸ ਤੈਨੂੰ ਆ ਜਾ ਦੱਸਦਾ ਤੈਨੂੰ ਮੇਰੇ ਕੋਲ ਆ ਜਾ ਪੁੱਤ ਕੋਈ ਹੋਰ ਤਪੱਸਿਆ ਕਰਕੇ ਤੇਰਾ ਪੁੱਤ ਆ ਜਾ ਐਂ ਕਰ ਓ ਗੁਰੂ ਜੀ ਹਾਂ ਕੀ ਕਰਾਂਗੇ ਤਾਂ ਇਹਨਾਂ ਦੇ ਇੰਨੇ ਡੱਕੇ ਬਣਾ ਲਾ ਫਿਰ ਕੀ ਕਰਾਂਗੇ ਇਹਨਾਂ ਨੂੰ ਰਗੜ ਕੇ ਥੋੜੀਆਂ ਜਿਹੀਆਂ ਮਿਰਚਾਂ ਪਾ ਕੇ ਅਗਲਿਆਂ ਨੂੰ ਕਹਾਂਗੇ ਬਈ ਜਿਹੜਾ ਇਹ ਮਮੀਰੇ ਦਾ ਸੁਰਮ ਹੈ ਮਿਰਚ ਪਾਈ ਹੋਊ ਜਦੋਂ ਅੱਖ ਦੇ ਵਿੱਚ ਪਾਵਾਂਗੇ ਲੱਗੂਗੀ ਤੇ ਅਗਲਾ ਕਹੂ ਮਮੀਰੇ ਦਾ ਸੁਰਮ ਗੱਲ ਸੁਣ ਲੋਕਾਂ ਦੇ ਨਾਲ ਨਾਲ ਬਾਬੇ ਵੀ ਜਗਾੜੀ ਹੋ ਗਏ ਅੱਗੇ ਲੋਕ ਬਾਬਿਆਂ ਤੇ ਵਿਸ਼ਵਾਸ ਰੱਖਦੇ ਸੀ ਹੁਣ ਬਾਬੇ ਸਭ ਤੋਂ ਵੱਧ ਜਗਾੜੀ ਹੈ ਆ ਜਾ ਮੇਰਾ ਪੁੱਤ ਤੈਨੂੰ ਦਾਸ ਕਾਵਾਂ ਦੁਨੀਆਂਦਾਰੀ ਦੇ ਪੈਰ ਧਿਆਨ ਨਾ ਕੋਈ ਸੱਪ ਦਾ ਬੱਚਾ ਕੋਈ ਨਾਗ ਦਾ ਬੱਚਾ ਨਾ ਲੜਾ ਬੈਠੀ ਉਹ ਬੱਚਾ ਲਾਭ ਹੀਰਾ ਨੀ ਪੰਜਾਬੀ ਸਿੰਗਰ ਉਹਦਾ ਗਾਣਾ ਸੁਣਿਆ ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕ ਐਨਕ ਨਹੀਂ ਲਾਉਂਦੇ ਜੋਗੀ ਦੇ ਕਿਸੇ ਦੇ ਐਨਕ ਲੱਗੀ ਦੇਖੀ ਨਹੀਂ ਲੱਗਦੀ ਇੱਕ ਦੇ ਲੱਗੀ ਹੋਈ ਹੈ ਕਿਹਦੇ ਉਹ ਜਿਹੜਾ ਟਿੱਬੇ ਵਾਲਾ ਤਨੋਜ ਉਹ ਤਾਂ ਫੁੱਦੂ ਬੰਦਾ ਕਿਹਦੀ ਗੱਲ ਕਰ ਦਿੱਤੀ ਕੰਜਰ ਦੇ ਆ ਭਾ ਓਏ ਤੇਰੇ ਚਾਹੇ ਚੱਜ ਦੇ ਬੰਦੇ ਦੀ ਗੱਲ ਕਰ ਗੁਰੂ ਜੀ ਇਹ ਮਮੀਰਾ ਬਣਦਾ ਕਿਵੇਂ ਇਹ ਓਏ ਪੈਣ ਦੀ ਨਕੜੀ ਦੇਣੇ ਆ ਮਮੀਰਾ ਥੋੜੀ ਹੈ ਇਹ ਤਾਂ ਇੱਥੋਂ ਆਪਾਂ ਡੱਕੇ ਤੋੜੇ ਹੈ ਉਹ ਗੁਰੂ ਜੀ ਜੇ ਹੁਣ ਤੋਂ ਕਹਿਣ ਲੱਗਾਂਗੇ ਤਾਂ ਹੀ ਹੈ ਇਹ ਤਾਂ ਸਹੀ ਗੱਲ ਹੈ ਇਹ ਲਫੇੜਾ ਵਾਪਸ ਲੈ ਰਹੇ ਹਾਂ ਸਿਆਣਾ ਹੋ ਚੱਲਿਆ ਜੈਸੀ ਬੈਠਕ ਵੈਸੀ ਸੋਹਬਤ ਇਹ ਮਮੀਰਾ ਬਣਦਾ ਕਿਵੇਂ ਗੁਰੂ ਜੀ ਨਾਗਾਂ ਦੇ ਨਾਗ ਜਿਹੜੇ ਸ਼ੇਸ਼ਕ ਨਾਗ ਹੁੰਦੇ ਆ ਉਹ ਜਿਹੜਾ ਥੁੱਕ ਹੁੰਦਾ ਉਹ ਕਿਸੇ ਸੁੱਕੀ ਵੀ ਲੱਕੜ ਤੇ ਲਾਉਂਦੇ ਉੱਥੋਂ ਫਿਰ ਨਾਤ ਮਮੀਰੇ ਨੂੰ ਖੁਰਚ ਖੁਰਚ ਕੇ ਕੱਢ ਕੇ ਇਹ ਡੱਕਿਆਂ ਦੇ ਵਿੱਚ ਮਿਲਾ ਕੇ ਮਮੀਰਾ ਤਿਆਰ ਹੁੰਦਾ ਵੱਡੀਆਂ ਗੱਲਾਂ ਹੌਲੀ ਹੌਲੀ ਬਰਮੀ ਹੁੰਦੀ ਬਰਮੀ ਬਰਮੀ ਦੇ ਵਿੱਚ ਵੀ ਉਹ ਵੀ ਤੈਨੂੰ ਰਾਤ ਨੂੰ ਦੱਸਾਂਗਾ ਕੀ ਹੁੰਦਾ ਬਰਮੀ ਦੇ ਵਿੱਚ ਆਜਾ ਓਏ ਕੰਜਰ ਪੁੱਤਾ ਤੈਨੂੰ ਅਕਲ ਕਦੋਂ ਆਊਗੀ ਓਏ ਬਾਰਿਸ ਦਾ ਟਾਈਮ ਹੈ ਕਣੀਆਂ ਡਿੱਗ ਰਹੀਆਂ ਛਤਰੀ ਕੰਜਰ ਦਿਆ ਪੁੱਤਾ ਉਸਤਾਦ ਦੇ ਕਦੋਂ ਲਾਏਗਾ ਬੈਠੇ ਲੜੇ ਤੇਰੇ ਨਾਗ ਕੰਜਰ ਦੇ ਆ ਸੇਵਾ ਕਰਨੀ ਸਿੱਖ ਲਾ ਆਹ ਸਾਡੇ ਉਸਤਾਦ ਹੁੰਦੇ ਸੀ ਸਾਰੀ ਰਾਤ ਲੱਤਾਂ ਘੁੱਟਦੇ ਸੀ ਸੇਵਾ ਕਰਦੇ ਸੀ ਤੜਕੇ ਉੱਠਣ ਸਾਰ ਪਹਿਲਾਂ ਚਾਹ ਪਿਆਉਂਦੇ ਫਿਰ ਉਸਤਾਦ ਜੰਗਲ ਚਾਹੁੰਦੇ ਅਤੇ ਜੰਗਲ 'ਚ ਉਸਤਾਦ ਦੀ ਦਬਾਉਂਦੇ ਕੰਜਰੋ ਤੁਸੀਂ ਤਾਂ ਕੁਛ ਵੀ ਨਹੀਂ ਕਰਦੇ ਜੇ ਗੁਣ ਲੈਣਾ ਨਾ ਤੇ ਸੇਵਾ ਕਰਨੀ ਪੈਂਦੀ ਆ ਸੇਵਾ ਬਿਨਾ ਮੇਵਾ ਨਹੀਂ ਮਿਲਦਾ ਭੈਣ ਦੀ ਨਕੜੀ ਦੇਣੇ ਆ ਕਦੋਂ ਸਮਝ ਆਊਗੀ ਤੈਨੂੰ ਗੱਲ ਐ ਸੁਰ ਸੁਣ ਲਾ ਮੈਂ ਨਾਗਣ ਤੂੰ ਸਪੇਰਾ ਲੈ ਸੁਣ ਲਾ ਨਾਗਣ ਫਿਲਮ ਦੇ ਵਿੱਚੋਂ ਤਰਜ ਕੱਢ ਕੇ ਦਿਖਾ ਰਿਹਾ ਕਾਹਦਾ ਚੇਲਾ ਪੈਣ ਦੀ ਨਕੜੀ ਦੇਣੇ ਆ ਛਤਰੀ ਆਪਦੇ ਤੇ ਲਈ ਬੈਠਾ ਫੇਲ ਚੇਲਾ ਕਾਮਯਾਬ ਚੇਲਾ ਨੀ ਤੂੰ ਨਾਗਣ ਨੀ ਮੈਂ ਸੁਰ ਲਾ ਰਿਹਾ ਤੇ ਰਾਮ ਨਾਲ ਛਤਰੀ ਲੈ ਕੇ ਬੈਠਾ ਆ ਜਾ ਤੈਨੂੰ ਦੂਜੇ ਟਿੱਬੇ ਦੇ ਦਰਸ਼ਨ ਕਰਾਂ ਕੀ ਹੋਇਆ ਡਰਾ ਕੇ ਰੱਖ ਦਿੱਤਾ ਕੰਜਰ ਦਿਆ ਪੁੱਤਾ ਸੱਪ ਕੱਢ ਕੇ ਦਿਖਾ ਇਹਨੂੰ ਵੱਡੇ ਨਾਡੂ ਖਾਂ ਨੂੰ ਓਏ ਸੱਪ ਕੱਢਣੇ ਕਿਤੇ ਸੌਖੇ ਪਏ ਆ ਬੜੀ ਘੋਰ ਤਪੱਸਿਆ ਕਰਨੀ ਪੈਂਦੀ ਸੁਣਿਆ ਮੈਂ ਸੱਪ ਕੱਢਣਾ ਬਹੁਤ ਸੌਖਾ ਸੱਪ ਫੜਨਾ ਬਹੁਤ ਔਖਾ ਸੱਪ ਕੱਢ ਮੈਂ ਲੈਣਾ ਮੈਥੋਂ ਸੱਪ ਫੜਿਆ ਨਹੀਂ ਜਾਂਦਾ ਮੈਂ ਕਹਿੰਦਾ ਰਹਿਣ ਦੇ ਮੈਨੂੰ ਦਿਖਾਓ ਮੈਨੂੰ ਨਹੀਂ ਪਤਾ ਸੱਪ ਕੱਢ ਕੇ ਦਿਖਾਵਾਂ ਦਿਖਾਓ ਪੱਕੀ ਗੱਲ ਕੀ ਗੱਲ ਨਹੀਂ ਮੰਨਦਾ ਸੱਪ ਦੇਖਣਾ ਕੱਢ ਕੇ ਦਿਖਾਵਾਂ ਲਾਏ ਫੜ ਕੇ
ਆ ਬੀਨ ਵੀ ਫੜ ਮੇਰਾ ਪੁੱਤ ਨਹੀਂ ਮਰਦਾ ਤੈਨੂੰ ਸੱਪ ਦਿਖਾਉਣਾ ਤੇ ਕੀ ਕਰੀਏ ਨਾ ਓਏ ਕੰਜਰ ਦੇ ਆ ਪੁੱਤਾ ਚਾਦਰਾ ਤਾਹਾਂ ਬੰਨਦੇ ਥੋੜਿਆ ਉਲਟਾ ਦਿਮਾਗ ਹੈ ਗਲਤ ਸੋਚਿਓ ਕੀ ਵੇਰ ਪੰਨ ਵੀ ਪੈ ਜਾਂਦਾ ਭਜਣਾ ਪੈ ਜਾਂਦਾ ਕਾਲਾ ਨਾਗ ਹੁੰਦਾ ਚੱਲ ਮੇਰਾ ਪੁੱਤ ਆ ਜਾ ਕਰਾਂ ਧਿਆਨ ਨਾ ਰਹੀਓ ਮਾੜਾ ਜਾ ਧਿਆਨ ਦੇ ਨਾਲ ਲੈ ਬਈ ਗੁਰੂ ਗੋਰਖਨਾਥ ਦੇ ਆ ਚੇਲੇ ਆ ਗੁਰੂ ਗੋਰਖਨਾਥ ਤੇਰਾ ਆਸ਼ੀਰਵਾਦ ਚਾਹੀਦਾ ਬੱਚਿਆਂ ਨੂੰ ਸੱਪ ਲੱਗੇ ਆ ਕੱਢਣ ਕਾਲਾ ਨਾਗ ਸ਼ੇਸ਼ਕ ਨਾਗ ਚ ਰੋਟੀ ਨਾਗ ਸੱਪ ਆ ਜੀ ਆਹ ਧਿਆਨ ਰੱਖਣਾ ਹੋ ਜਾ ਤਿਆਰ ਚੇਲਿਆ ਕੈਮ ਹੋ ਜਾ ਬੱਚਾ ਥੜ ਤੜ ਤੜਤਾ ਪੁੱਠੀ ਫੜਨ ਲੱਗਿਆ ਸੀ ਲੈ ਗੁਰੂ ਗੋਰਖਨਾਥ ਦੀ ਜੈ ਹੋਵੇ ਧਿਆਨ ਰੱਖਣਾ नकड़ी देने सुरदी भैन गड़ी जाना है गाला लैना मैं इथों चुप कर जा सप कढ़ना है ਸੱਪ ਨੇੜੇ ਤੇੜੇ ਹੀ ਹੈ ਮੈਨੂੰ ਸਮੈਲ ਆ ਗਈ ਹੈ ਕਾਇਮ ਹੋ ਜਾ ਧਿਆਨ ਰੱਖਣ ਦੇਖ ਬੱਚਾ ਇਹ ਸੱਪ ਹੈ ਆਪਣੀ ਬੀਨ ਨੂੰ ਦੇਖ ਕੇ ਭੈਣ ਦਾ ਨਕੜਾ ਦੇਹ ਪਲਟ ਗਿਆ ਨਾਗਾਂ ਦਾ ਨਾਗ ਸ਼ੇਸ਼ਕ ਨਾਗਾਂ ਦਾ ਨਾਗ ਹੈ ਪਰ ਹਲੇ ਬੱਚਾ ਹੈ ਇਹ ਬੱਚਾ ਸੱਪ ਬੜਾ ਜ਼ਹਿਰੀਲਾ ਹੈ ਆਪਾਂ ਨੂੰ ਦੇਖ ਕੇ ਦੇਹ ਪਲਟ ਗਿਆ ਜੇ ਕਦੇ ਆਪਾਂ ਇਹਨੂੰ ਕਾਬੂ ਕਰ ਲਿਆ ਤੇ ਆਪਾਂ ਪ੍ਰਧਾਨ ਮੰਤਰੀ ਵੀ ਬਣ ਲੈਣਾ ਕਿਉਂਕਿ ਆਪਾਂ ਇਹਨੂੰ ਘੁੱਟ ਕੇ ਇਹਦੀ ਗਿੱਦੜ ਸਿੰਘੀ ਖੋਲਾਂਗੇ ਠੀਕ ਹੈ ਨਾਗਣੀ ਨਾਗਣੀ ਇਹਨੂੰ ਨਾਗਮਣੀ ਨਾਗਮਣੀ ਫੜ ਲਾਂਗੇ ਗੱਲ ਸੁਣ ਲਾ ਮਨੀ ਨੂੰ ਜਦੋਂ ਆਪਣੇ ਕੋਲੇ ਆ ਗਈ ਸਮਝ ਲਾ ਆਪਣੇ ਕੋਲੇ ਦੂਜੀ ਮਨੀ ਵੀ ਪੂਰੇ ਢੇਰ ਲੱਗ ਜਾਣਗੇ ਅੱਛਾ ਗੱਲ ਸੁਣ ਇੱਧਰ ਦੀ ਘੇਰਾ ਪਾ ਲੈ ਜਦੋਂ ਡੰਗ ਮਾਰਨ ਲੱਗਿਆ ਚੁੱਪ ਕਰਕੇ ਸਿਰੀ ਨੱਪ ਲਈ ਬੀਨ ਦਾ ਸੁਰ ਰੱਖੋ ਬੀਨ ਦਾ ਸੁਰ ਦੀ ਕੋਈ ਲੋੜ ਨਹੀਂ ਘੇਰਾ ਪਾ ਲੈ ਉਹ ਲੈ ਬੱਚਿਆ ਇਹ ਤਾਂ ਗੱਲ ਸੁਣ ਇਨਸਾਨ ਦਾ ਬੱਚਾ ਨਿਕਲ ਗਿਆ ਪਰ ਇੱਕ ਗੱਲ ਹੋਰ ਹੈ ਚੇਲੇ ਆ ਧਿਆਨ ਰੱਖੀ ਜਿਹੜੇ ਸੱਪਾਂ ਦੇ ਨਾਲੋਂ ਜ਼ਹਿਰੀਲੇ ਇਨਸਾਨ ਹੈ ਸੱਪ ਦਾ ਡੰਗਿਆ ਬਚ ਜਾਊ ਇਨਸਾਨ ਦਾ ਡੰਗਿਆ ਨਹੀਂ ਬਚਦਾ ਬੜੀ ਜ਼ਹਿਰੀਲੀ ਕੌਮ ਹੈ ਬਚ ਕੇ ਰਹਿਣਾ ਫੁੱਦੂ ਸੁਰ ਲਾਉਣੇ ਓਏ ਫੁੱਦੂ ਸੁਰ ਨਹੀਂ ਮੇਰਾ ਸਾਲਾ ਕਹਿੰਦਾ ਮੈਂ ਕੋਟ ਦਿੰਦੇ ਹੋ ਤੋਤੇ ਦਾ ਮੁੰਡਾ ਟੱਟੀ ਬੈਠਣ ਆਇਆ ਸੀ ਆ ਜਾ ਅੱਗੇ ਚੱਲਦੇ ਹਾਂ ਬਗਲੀ ਮੈਨੂੰ ਫੜਾ ਦੇ ਅਸੀਂ ਮੈਨੂੰ ਪਤਾ ਕੰਜਰਾ ਖੁਰਾਕਾਂ ਖਾ ਲਿਆ ਕਰ ਖਰਾਣ ਪੀਣ ਦੇ ਨਾਲ ਹੀ ਜਾਣਾ ਹੋਰ ਕੁਛ ਨਹੀਂ ਜਾਣਾ ਬਿੱਲਾ ਖਵਾਊਂਗਾ ਗੱਡੀ ਕਿਹਦੀ ਆਉਂਦੀ ਆ ਸਾਈਡ ਤੇ ਹੋ ਜਾ ਰੋਕ ਲਾ ਮਰਦਾ ਪਾਸੇ ਹੋ ਜਾ ਇਹ ਤਾਂ ਰੁਪਈਆ 100-200 ਲਈਏ ਤਕੜਾ ਲੱਗਦਾ ਤਾਕਤਾ ਕੀ ਹਾਲ ਹੈ ਜਿਉਂਦਾ ਵਸਦਾ ਰਹਿ ਰੱਬ ਤੈਨੂੰ ਜਹਾਜ਼ਾਂ ਤੇ ਚੜਾਵੇ ਜਿਉਂਦਾ ਵਸਦਾ ਰਹਿ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖੇ ਗੁਰੂ ਭਲਾ ਕਰੇ ਤੰਦਰੁਸਤੀਆਂ ਰਹਿਣ ਬੱਚਾ ਚਾਰੇ ਪਾਸੇ ਬੱਲੇ ਬੱਲੇ ਕਰਾ ਦਈਏ ਬਾਬਿਆਂ ਨੂੰ ਮੰਨੇ ਓ ਬਾਬਾ ਜੀ ਇੱਧਰ ਸਾਡਾ ਨਗਰ ਕਿੱਧਰ ਪਾਈ ਗੇੜੀ ਬਸ ਬਾਬਾ ਸਾਧੂ ਤੈਨੂੰ ਪਤਾ ਤੁਰ ਕੇ ਸਾਰੀ ਦੁਨੀਆ ਗਾਹ ਦਿੰਦੇ ਆ ਬਾਬਿਆਂ ਦਾ ਕੰਮ ਕੀ ਹੈ ਬਾਬਾ ਜੀ ਹਾਂ ਐ ਕਰੋ ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਆਓ ਯਾਰ ਗੱਡੀ 'ਚ ਮੜਾ ਪ੍ਰਵੇਸ਼ ਕਰੋ ਬੈਠਣਾ ਹੈ ਬਾਗਤਾ ਬੈਠ ਜਾਨੇ ਨਹੀਂ ਬੱਚਾ ਅਸੀਂ ਗੱਡੀਆਂ ਚ ਨਹੀਂ ਤੂੰ ਥੱਲੇ ਆ ਕੋਈ ਤੈਨੂੰ ਕੁੰਡਲੀ ਦੇ ਪਿਆਰ ਦੀ ਗੱਲ ਦੱਸੀਏ ਮੈਂ ਤੈਨੂੰ ਇਹੀ ਗੱਲ ਕਰਦਾ ਵਾ ਪਿਆਰ ਦੀਆਂ ਗੱਲਾਂ ਕਰਨਾ ਆਪਾਂ ਚੱਲਦਾ ਮੈਂ ਖੇਤ ਜਾ ਰਿਹਾ ਮੜਾ ਯਾਰ ਠੀਕ ਹੈ ਹਾਲ ਹੈ ਬਹਿ ਜਾਨੇ ਬਾਬਾ ਜੀ ਆ ਜਾਓ ਨਹੀਂ ਬੱਚਾ ਤੂੰ ਆ ਥੱਲੇ ਸਾਨੂੰ ਕੋਈ ਗੱਲ ਬਾਤ ਤੇਰਾ ਹੱਥ ਵੇਖਦੇ ਆ ਜਾ ਮੇਰਾ ਪੁੱਤ ਸ਼ੇਰ ਵੱਗੇ ਆ ਜਾ ਬੰਦਾ ਚੰਗਾ ਲੱਗਦਾ ਚੰਗੀ ਗਿੱਦੜ ਸਿੰਘੀ ਲਾ ਦੇ ਗੁਰੂ ਭਲਾ ਕਰੇ ਮਹਾਰਾਜ ਤੰਦਰੁਸਤੀ ਰੱਖੇ ਬੱਚਾ ਬਈ ਬੱਲੇ ਬੱਲੇ ਹੋਈ ਪਈ ਆ ਸਰਦਾਰਾ ਤੇਰੀ ਚੜਾਈ ਆ ਕਿਧਰੇ ਫੌਰ ਚ ਨਰਾ ਤੇ ਚੜਦਾ ਬਸ ਬਾਬਾ ਸਾਰਾ ਉਹ ਰੱਬ ਦੀ ਦੇਣਾ ਬਈ ਬੰਦਾ ਚੰਗਾ ਲੱਗਦਾ ਬੰਦਾ ਚੰਗਾ ਲੱਗਦਾ ਉਹ ਬੱਚਾ ਤੂੰ ਸਾਨੂੰ ਗੱਡੀ ਚ ਬੈਠਣ ਨੂੰ ਕਿਹਾ ਸੀ ਹਾਂ ਬਾਬਾ ਅਸੀਂ ਬਾਈ ਕੁਦਰਤ ਨੂੰ ਬੜਾ ਪਿਆਰ ਕਰਦੇ ਅੱਛਾ ਅੱਛਾ ਅਸੀਂ ਜੜੀਆਂ ਬੂਟੀਆਂ ਕੁਦਰਤ ਤੋਂ ਲੈਂਦੇ ਸੀ ਬਿਲਕੁਲ ਆ ਇਨਸਾਨਾਂ ਨੇ ਦਰਖਤਾਂ ਦਾ ਸੱਤਿਆ ਨਾਸ ਮਾਰਤਾ ਸਾਰਾ ਪ੍ਰਦੂਸ਼ਣ ਖਰਾਬ ਕਰ ਦਿੱਤਾ ਅੱਛਾ ਅੱਛਾ ਬਾਬਾ ਤੁਸੀਂ ਆ ਕਰੋ ਫਿਰ ਮੈਂ ਤੁਹਾਡੀ ਗੱਲ ਨਾ ਮੰਨਦਾ
ਹੁੰਦਾ ਪਰ ਜੇ ਤੁਸੀਂ ਕਹਿੰਦੇ ਵੀ ਇਨਸਾਨ ਸਾਰੇ ਦਰਖਤ ਵੱਢਦੇ ਆ ਸਾਰੇ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ ਬਾਬਾ ਅੱਛਾ ਸਾਨੂੰ ਤਾਂ ਇੱਕੋ ਜਿਹੇ ਹੀ ਲੱਗਦੇ ਮੇਰੀ ਗੱਲ ਸੁਣ ਬਾਬਾ ਤੁਸੀਂ ਮੇਰੇ ਨਾਲ ਗੱਡੀ 10 ਮਿੰਟ ਵੱਢੋ ਮੈਂ ਖੇਤ ਜਾ ਰਿਹਾ ਨਾਲੇ ਆਜੋ ਉੱਥੇ ਗੱਲਾਂ ਬਾਤਾਂ ਕਰਾਂ ਨਾਲੇ ਮੇਰਾ ਹੱਥ ਉੱਥੇ ਦੇਖਿਓ ਨਾਲੇ ਤੁਹਾਨੂੰ ਆਜੋ ਮੈਂ ਦਰਖਤ ਲਾਏ ਦੇਖੋ ਆ ਜਾਓ ਬੱਚਾ ਚੱਲ ਚਾਰ ਕਿੱਲਾ ਆ ਜਾ ਚੇਲੇ ਆ ਜਾ ਤੈਨੂੰ ਫੌਰ ਚ ਬਿਠਾਈਏ ਓਏ ਐਣ ਦੀ ਨਕੜੀ ਦੇਣੇ ਆ ਪਿੱਛੇ ਬੈਠੀ ਦਾ ਹੁੰਦਾ ਸਾਧਾਂ ਦੇ ਕਦੇ ਅੱਗੇ ਨਹੀਂ ਬੈਠੀ ਦਾ ਹੁੰਦਾ ਧਿਆਨ ਰੱਖਿਆ ਕਰ ਆ ਜਾ ਬੱਚਾ ਲੈ ਬਈ ਏਸੀ ਛੱਡ ਦੇ ਮਾੜਾ ਜਾ ਚਲਾ ਦੇ ਏਸੀ ਮੇਰਾ ਪੁੱਤੇ ਦਾ ਬੱਲੇ ਮਨ ਸ਼ਾਂਤ ਹੋ ਗਿਆ ਬੱਲੇ ਅਸੀਂ ਬਾਬਾ ਇੱਥੇ ਸਾਰਾ ਅੱਛਾ ਅੱਛਾ ਆਉਰੇ ਸਾਰਾ ਟਿੱਬਾ ਸੀਗਾ ਬੱਲੇ ਬੱਲੇ ਹੋਈ ਪਈ ਆ ਤੁਸੀਂ ਇਹ ਹਿਸਾਬ ਲਾ ਲਓ ਇੱਥੇ ਬਾਬਾ ਜੀ ਖੱਬਲ ਨਹੀਂ ਸੀ ਹੁੰਦਾ ਅੱਛਾ ਤੁਸੀਂ ਆ ਦੇਖੋ ਅੱਜ ਕਿੱਡੇ ਕਿੱਡੇ ਸੋਹਣੇ ਸੋਹਣੇ ਦਰਖਤ ਖੜੇ ਨੇ ਇੱਥੇ ਤੁਹਾਨੂੰ ਮੈਂ ਗੱਲ ਦੱਸਦਾ ਬੱਲੇ ਮਨ ਖੁਸ਼ ਹੋ ਗਿਆ ਬਈ ਭਗਤ ਬਾਬਾ ਜੀ ਇੱਧਰ ਸਾਰਾ ਬੱਲੇ ਬੱਲੇ ਹੋ ਗਈ ਆਓ ਬੱਲੇ ਵੀ ਭਗਤਾ ਬੱਲੇ ਲੈ ਵੀ ਨਾਥਾ ਆ ਜਾ ਕਰਾਂ ਲੈ ਵੀ ਮੁੰਡਿਆ ਤੇਰੀ ਸਦਾ ਹੀ ਚੜਾਈ ਹੋਵੇ ਬਈ ਬੱਲੇ ਆ ਜਾ ਮੇਰਾ ਸ਼ੇਰ ਵਗਿਆ ਆ ਜਾ ਬਈ ਬੱਲੇ ਬਹੁਤ ਬਈ ਝੋਟਾ ਹੀ ਆ ਗੱਡੀ ਕਾਹਦੀ ਬਹੁਤ ਜਮਰਾਜ ਦਾ ਝੋਟਾ ਬਾਬਾ ਜਮਰਾਜ ਦਾ ਝੋਟਾ ਬਹਿਲੇ ਕੋਲ ਬੱਲੇ ਬੱਲੇ ਦੇਖ ਭਗਤ ਬੱਲੇ ਬੱਲੇ ਬਈ ਕਿਆ ਬਾਤ ਹੈ ਟਾਹਲੀਆਂ ਨੂੰ ਦੇਖ ਕੇ ਲੱਗਦਾ ਜਿਵੇਂ ਬਟਿਆਰਾਂ ਕੁੜੀਆਂ ਬੱਚੇਪਨ 'ਚ ਖੜੀਆਂ ਹੁੰਦੀਆਂ ਬੱਲੇ ਬੱਲੇ ਹੋਈ ਪਈ ਓਏ ਕੰਜਰਾ ਬੰਦਾ ਇੱਕ ਬੰਦਾ ਦੇਖ ਕਿਹਦੇ ਨਾਲ ਖੜਾ ਸੰਖ ਤੈਨੂੰ ਵਜਾਉਣਾ ਨਹੀਂ ਉਹ ਨਾਥਾਂ ਦੀ ਬੇਇੱਜ਼ਤੀ ਹੁੰਦੀ ਆ ਬੱਲੇ ਬੱਲੇ ਬਾਬਾ ਜੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਅੱਛਾ ਬੱਚਾ ਇਹਦੇ ਵਿੱਚ ਪਿੱਪਲ ਹਾਂ ਬੋਹੜ ਬੱਲੇ ਬਣ ਕਿਆ ਬਾਤ ਡੰਡ ਕਰੀਰ ਸਾਰੇ ਪੁਰਾਣੇ ਦਰਖਤ ਲਾਏ ਜਾਉਂਦਾਰ ਇੱਕ ਗੱਲ ਕਹਾਂ ਜਿਹੜਾ ਤੂੰ ਇਹ ਕੰਮ ਕਰ ਰਿਹਾ ਨਾ ਤੈਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਰੱਖੇਗਾ ਬੱਚਾ ਜਾਂ ਤੈਨੂੰ ਬਾਬਿਆਂ ਨੇ ਕਹਿਤਾ ਕਿਉਂਕਿ ਦਰਖਤ ਲਾਉਣੇ ਬੜੇ ਪੁੰਨ ਦਾ ਕੰਮ ਹੈ ਬੜੇ ਪਾਣੀ ਕੋਈ ਛਕੋਗੇ ਮੰਗਾਈਏ ਪਿੰਡੋਂ ਬਾਬਾ ਜੀ ਕਿਉਂ ਚੇਲਿਆ ਛਕ ਲਾਂਗੇ ਬੱਚਾ ਛਕ ਲਾਂਗੇ ਪ੍ਰਸ਼ਾਦਾ ਪਾਣੀ ਫੂਨ ਮਾਰ ਦੇ ਨਾਲ ਬਸਲਰੀ ਪਾਣੀ ਪੀਣਗੇ ਬਾਬੇ ਬਸਲਰੀ ਦਾ ਪਾਣੀ ਪੀਣਗੇ ਬਾਬੇ ਪੱਧਰੇ ਕਰਕੇ ਕਿਉਂ ਲਾਏ ਫਿਰ ਦਰਖਤ ਗੁਰੂ ਜੀ ਇਹ ਵੀ ਮੇਰੇ ਚੇਲੇ ਦਾ ਸਵਾਲ ਹੈ ਜਿਹੜੇ ਤੁਸੀਂ ਦਰਖਤ ਲਾਏ ਹੈ ਇਹ ਪੱਧਰ ਕਿਉਂ ਨਹੀਂ ਕਰਿਆ ਵਾਹਣ ਇਹ ਮਹਾਰਾਜ ਗੱਲ ਇਹ ਆ ਕਿ ਤੁਸੀਂ ਆਪਾਂ ਪਹਾੜਾਂ 'ਚ ਜਾਂਦੇ ਹਾਂ ਹਾਂ ਅੱਜ ਤੁਸੀਂ ਇਹ ਦੇਖੋ ਵੀ ਇਨਸਾਨ ਨੇ ਵਾਹਣ ਕਰਾ ਕਰਾ ਟਿੱਬੇ ਕਰਾ ਕਰਾ ਕੁਦਰਤ ਨੂੰ ਕਰਾ ਕਰਾ ਤੁਸੀਂ ਇਹ ਦੇਖ ਲਓ ਵੀ ਸਾਰਾ ਕੁਛ ਪੱਧਰ ਕਰਤਾ ਸਾਰਾ ਕੁਛ ਪੱਧਰ ਕਰਿਆ ਹੋਇਆ ਦੇਖੋ ਪਾਣੀ ਜਦੋਂ ਹੜ ਆਉਂਦੇ ਨੇਗੇ ਫਿਰ ਸਾਰਾ ਕੁਛ ਪ੍ਰਭਾਵਿਤ ਹੁੰਦਾ ਨਾ ਇਹ ਜਿਸ ਤਰ੍ਹਾਂ ਜ਼ਮੀਨ ਪਹਿਲਾਂ ਉਸ ਤਰ੍ਹਾਂ ਹੀ ਦਰਖਤ ਲਾਏ ਨੇ ਕੁਦਰਤ ਨੂੰ ਨਹੀਂ ਛੇੜਿਆ ਕੁਦਰਤ ਨੂੰ ਨਹੀਂ ਛੇੜਿਆ ਕਿਉਂਕਿ ਜ਼ਮੀਨ ਦਾ ਆਪਾਂ ਪਾੜੀ ਪਾੜ ਸਿੱਟੀ ਜਾਂਦੇ ਹਾਂ ਇਸ ਕਰਕੇ ਉਹ ਉਵੇਂ ਜਿਕਰੂ ਇਹਨਾਂ ਦੇ ਦਰਖਤ ਲਾਏ ਨੇ ਬਹੁਤ ਸ਼ਾਬਾਸ਼ ਏ ਸ਼ਾਬਾਸ਼ ਬਹੁਤ ਵਧੀਆ ਸੱਪ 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 ਬਿਲਕੁਲ ਵਧੀਆ ਮਾੜਾ ਜਿਹਾ ਫੋਨ ਕਰ ਦਿੰਦਾ ਬਾਬਿਆਂ ਨੂੰ ਖਾਣ ਨੂੰ ਕੁਛ ਮੰਗਾ ਲੈ ਫਿਰ ਐਂ ਕਰਦੇ ਆ ਬਾਬਾ ਜੀ ਹਾਂਜੀ ਇੱਥੋਂ ਥੋੜਾ ਆਪਣਾ ਘਰ ਤਾਂ ਹੈਗਾ ਦੂਰ ਅੱਛਾ ਆਪਾਂ ਪਿੰਡ ਚੱਲ ਕੇ ਖਾ ਪੀ ਲੈ ਘਰੇ ਕਿਉਂ ਚੇਲੇ ਆ ਚੱਲ ਘਰੇ ਚੱਲ ਕੇ ਖਾ ਲੈ ਦਰਖਤ ਦਿਖਾ ਮਾੜੇ ਜੇ ਕਿਹੜੇ ਕਿਹੜੇ ਲਾਏ ਆ ਬੱਲੇ ਵੀ ਬੱਲੇ ਮੁੰਡਿਆ ਤੇਰੀ ਚੜ੍ਹਦੀ ਕਲਾ ਬਾਬਾ ਜੀ ਸਾਨੂੰ ਦਰਖਤ ਦਿਖਾਉਣੇ ਲੱਗੇ ਹਾਂ ਆਹ ਸਾਰੇ ਪਿੱਪਲ ਨੇ ਆਹ ਪਿੱਪਲ ਬਹੁਤ ਪਿੱਪਲ ਦੇਖ ਕਿੱਡਾ ਬੜਾ ਖੜਾ ਆਹ ਪਿੱਪਲ ਇੱਕ ਮੈਨੂੰ ਗੱਲ ਦੱਸੋ ਬਾਬਾ ਜੀ ਹਾਂ ਬੱਚਾ ਤੁਸੀਂ ਤਾਂ ਤੁਹਾਡੇ ਕੋਲ ਤਜਰਬਾ ਬਹੁਤ ਆ ਹਾਂ ਪਿੱਪਲ ਨੂੰ ਪਿੱਪਲ ਦੀ ਪੂਜਾ ਕਿਉਂ ਕੀਤੀ ਜਾਂਦੀ ਆ ਪਿੱਪਲ ਦੇ ਉੱਪਰ ਪਾਣੀ ਕਿਉਂ ਪਾਇਆ ਜਾਂਦਾ ਉਹ ਪਿੱਪਲ ਦੇ ਉੱਪਰ ਆਪਣਾ ਦੇਖਿਆ ਤਾਗੇ ਕਿਉਂ ਲਪੇਟੇ ਜਾਂਦੇ ਨੇਗੇ ਮੇਰੀ ਗੱਲ ਸੁਣ ਚੇਲਿਆ ਬੰਦਾ ਤੂੰ ਸੱਚਾ ਲੱਗਦਾ ਲੈ ਤੇਰੇ ਕੋਲੇ ਸੱਚੀ ਗੱਲ ਦੱਸਣ ਲੱਗੇ ਅੱਛਾ ਤੇਰਾ ਜਿਹੜਾ ਪਰੇਸ਼ਨ ਹੈ ਵੀ ਧਾਗੇ ਖੰਮਣੀਆਂ ਚੁੰਨੀਆਂ ਕਿਉਂ ਲਵੇ ਹਾਂ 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 ਪਵਿੱਤਰ ਮੰਨਿਆ ਗਿਆ ਅੱਗੇ ਗੱਲ ਨਾ ਕਰੀ ਇਹ ਤਾਂ ਬਾਹਮਣਾਂ ਦਾ ਝੂਠ ਫੈਲਾਇਆ ਵਾ ਵੀ ਪਿੱਪਲ ਦੇ ਉੱਤੋਂ ਦੀ ਖੰਮਣੀ ਬੰਨ ਦਿਓ ਫਲਾਨਾ ਕਰ ਦਿਓ ਧਿਉਂਕਾ ਕਰ ਦਿਓ ਉਹ ਤਾਂ ਹਾਂ ਲੱਸੀ ਪਾ ਦਿਓ ਉਹ ਸਿਰਫ ਵਹਿਮਾਂ ਭਰਮਾਂ 'ਚ ਪਾਉਂਦੇ ਆ ਅਸਲ ਦੇ ਵਿੱਚ ਪਿੱਪਲ ਜਿਹੜਾ ਦਰਖਤ ਹੈ ਇਹ 24 ਘੰਟੇ ਤੁਹਾਨੂੰ ਆਕਸੀਜਨ ਦਿੰਦਾ ਹੈ ਸੁੱਧ ਅੱਛਾ ਮੈਂ ਕਹਿੰਦਾ ਪਿੱਪਲ ਵਰਗਾ ਦਰਖਤ ਹੀ ਹੈ ਨਹੀਂ ਅੱਛਾ ਇੱਕ ਪੁਰਾਣੇ ਬੰਦੇ ਵੀ ਕਹਿ ਦਿੰਦੇ ਸੀ ਕਿੱਥੋਂ ਪਿੱਪਲ ਲੱਗ ਗਿਆ ਕਿੱਥੋਂ ਪਿੱਪਲ ਲੱਗ ਗਿਆ ਪਿੱਪਲ ਬਹੁਤ ਚੰਗਾ ਅੱਛਾ ਪਿੱਪਲ ਲਾਉਣ ਦੇ ਨਾਲ ਆਕਸੀਜਨ ਮੀਂਹ ਬਹੁਤ ਪਵਾਉਂਦਾ ਇਹ ਦਰਖਤ ਹਾਂ ਹਵਾ ਦੇ ਵਿੱਚੋਂ ਪਾਣੀ ਨੂੰ ਬਹੁਤ ਖਿੱਚਦਾ ਹੈ ਅੱਛਾ ਪਵਿੱਤਰ ਦਰਖਤ ਹੈ ਪਵਿੱਤਰ ਦਰਖਤ ਪਿੱਪਲ ਦਾ ਮਤਲਬ ਪਵਿੱਤਰ ਪਵਿੱਤਰ ਜਿਹੜਾ ਪਿੱਪਲ ਹੈ ਮੈਂ ਕਹਿੰਦਾ ਇਹ ਪਾਣੀ ਖਿੱਚਦਾ ਥੱਲੋਂ ਪਾਣੀ ਐਣ ਦੀ ਨਕੜੀ ਦੇਣੇ ਆ ਜਦੋਂ ਗੁਰੂ ਬੋਲ ਰਹੇ ਆ ਚੇਲਿਆਂ ਦਾ ਕੀ ਕੰਮ ਵਿੱਚ ਟੰਗ ਅੜਾਉਣ ਦਾ ਥੱਲੇ ਉਹ ਨਹੀਂ ਖਿੱਚਦਾ ਉੱਪਰੋਂ ਅਸਮਾਨ ਚੋਂ ਵੀ ਪਾਣੀ ਨੂੰ ਖਿੱਚਦਾ ਧਰਤੀ ਚੋਂ ਬਹੁਤ ਘੱਟ ਪਾਣੀ ਪਵਿੱਤਰ ਹੈ ਪਵਿੱਤਰ ਹੈ ਤਾਂ ਹੀ ਪਿੱਪਲ ਮਤਲਬ
ਨਹੀਂ ਬਚਣਾ ਨਹੀਂ ਬਚਣਾ ਹਾਂ ਬਚਾ ਕਰ 150 ਪਿੱਪਲ ਲਾਤਾ ਪਾ ਇਹਦੇ ਵਿੱਚ ਬਹੁਤ ਵਧੀਆ ਕਰਿਆ ਬਹੁਤ ਵਧੀਆ ਕਰਿਆ ਰਹਿੰਦੀ ਦੁਨੀਆ ਤੱਕ ਨਾਮ ਰਹੂਗਾ ਸੰਖ ਵੀ ਵੱਜ ਗਿਆ ਅੱਛਾ ਇਹਦਾ ਮਤਲਬ ਬੱਲੇ ਬੱਲੇ ਨਜ਼ਾਰਾ ਲਿਆਤਾ ਸੰਖ ਵੱਜ ਗਿਆ ਰੱਬ ਦੇ ਘਰ ਤੇਰੀ ਜਿਹੜੀ ਦਰਖਾਸਤ ਆ ਪਹੁੰਚ ਗਈ ਜੀ ਉਹ ਬਸ ਕਰ ਵਹਿਣ ਦੀ ਨਖੜੀ ਦੇਣੇ ਆ ਬਸ ਕਰ ਜਿਹੜੇ ਕੰਮ ਮਗਰ ਪਏ ਜਾਂਦਾ ਹਟਦਾ ਹੀ ਨਹੀਂ ਹੁੰਦਾ ਫਿਰ ਅੱਛਾ ਬੱਚਾ ਇੱਕ ਦੇਖ ਤੇਰੇ ਅਰਗਾ ਜਿਹੜਾ ਦੇਵਤਾ ਬੰਦਾ ਦਰਖਤ ਲਾਉਂਦਾ ਇੱਕ ਜਿਹੜੇ ਰਾਖਸ਼ ਬੁੱਧੀ ਦੇ ਲੋਕ ਆ ਰਹੇ ਕੱਖ ਨਾ ਉਹ ਦਰਖਤ ਕੱਟਦੇ ਇੰਨਾ ਹੀ ਫਰਕ ਹੈ ਇਹਨਾਂ ਦੇ ਵਿੱਚ ਇਹ ਦੇਵਤਾ ਬੁੱਧੀ ਦੇ ਲੋਕ ਆ ਜਿਹੜੇ ਦਰਖਤ ਲਾਉਂਦੇ ਆ ਜਿਹੜੇ ਰਾਖਸ਼ ਬੁੱਧੀ ਦੇ ਲੋਕ ਆ ਦਰਖਤ ਕੱਟਦੇ ਆ ਸਿੱਖਿਆ ਮਿਲੀ ਚੇਲਿਆ ਗੁਰੂ ਜੀ ਸਿੱਖਿਆ ਇਹ ਮਿਲੀ ਵੀ ਦਰਖਤ ਲਾਉਣੇ ਚਾਹੀਦੇ ਆ ਹਾਂ ਇਨਸਾਨਾਂ ਨੂੰ ਆਕਸੀਜਨ ਮਿਲੂਗੀ ਤੇ ਪਾਣੀ ਉੱਪਰ ਆਊਗਾ ਓਏ ਕੰਜਰ ਦੇ ਆ ਪੁੱਤਾ ਇਨਸਾਨਾਂ ਨੂੰ ਬਹੁਤ ਫਾਇਦਾ ਹੈ ਇਨਸਾਨਾਂ ਨੂੰ ਨਹੀਂ ਜਾਨਵਰਾਂ ਨੂੰ ਵੀ ਬਹੁਤ ਫਾਇਦਾ ਸੱਪ ਵਿੱਚ ਰਹਿਣਗੇ ਬਿੱਲੇ ਬਿੱਲੀਆਂ ਵਿੱਚ ਰਹਿਣਗੇ ਬਹੁਤ ਪੁੰਨ ਵਾਲਾ ਕੰਮ ਆ ਜਾ ਚੱਲ ਪਸ਼ੂ ਪੰਛੀਆਂ ਨੂੰ ਵੀ ਬਹੁਤ ਪਸ਼ੂ ਪੰਛੀਆਂ ਨੂੰ ਆਲਣੇ ਪਾਉਣ ਗਾਵਾਂ ਚਿੜੀਆਂ ਆਲਣੇ ਪਾਉਣਗੀਆਂ ਹਰ ਇੱਕ ਚੀਜ਼ ਨੂੰ ਫਾਇਦਾ ਹੈ ਬਾਬਾ ਜੀ ਮੈਂ ਤੁਹਾਡੇ ਤੋਂ ਖੁਸ਼ ਹੋ ਕੇ ਤੁਹਾਨੂੰ ਮੈਂ ਇੱਕ ਚੀਜ਼ ਦੇਣਾ ਚਾਹਣਾ ਪਤਾ ਜੇ ਦੇ ਦੇ ਬਾਬਿਆਂ ਨੂੰ ਤਾਂ ਜਿਹੜਾ ਕੁਛ ਤੇਰਾ ਜੀ ਕਰਦਾ ਦੇ ਉਹ ਬਾਬਿਆਂ ਨੇ ਮਨਾ ਥੋੜੀ ਕਰਨਾ ਭਾਨਾ ਸਿਆ ਜਿਹੜਾ ਕੁਛ ਦੇ ਦੇ ਪਾਰ ਜੋ ਦੇ ਦੇ ਪਾਰ ਹੈ ਬੜਾ ਮਨ ਖੁਸ਼ ਹੋਇਆ ਅੱਜ ਤਾਂ ਬਈ ਚੰਗੇ ਬੰਦੇ ਦੇ ਦਰਸ਼ਨ ਹੋ ਗਏ ਬੜਾ ਕਰਮਾਂ ਵਾਲਾ ਦਿਨ ਚੜਿਆ ਤੇਰੇ ਵਰਗੇ ਬੰਦਿਆਂ ਦੀ ਪਿੰਡ ਪਿੰਡ ਲੋੜ ਹੈ ਬਈ ਅੱਛਾ ਇੱਕ ਗੱਲ ਚੇਲਿਆ ਹੋਰ ਸਿੱਖਣ ਨੂੰ ਮਿਲੀ ਹੈ ਜਿਹੜਾ ਚੰਗਾ ਬੰਦਾ ਹੋਊ ਜਿੱਥੇ ਜਾਊ ਚੰਗੇ ਕੰਮ ਕਰੂ ਜਿਹੜਾ ਗੰਦਾ ਬੰਦਾ ਹੋਊ ਜਿੱਥੇ ਜਾਊ ਗਾਂਦੀ ਪਾਊ ਫਰਕ ਹੁੰਦਾ ਹੈ ਚੰਗੇ ਪੈਸੇ ਦਿਓਗਾ ਪੱਕੀ ਗੱਲ ਅੱਜ ਤੈਨੂੰ ਫਿਲਮ ਦਿਖਾਵਾਂਗੇ ਲਿਆ ਬੱਚਾ ਜੋ ਤੇਰੀ ਸ਼ਰਧਾ ਬਾਬਿਆਂ ਨੇ ਡਾਂਗ ਚੱਕ ਲਈ ਕੁੱਟਣ ਦਾ ਤਾਂ ਨਹੀਂ ਕਿਤੇ ਹਾਂ ਲਾਓ ਬਾਬਾ ਜੀ ਆ ਤੁਹਾਨੂੰ ਮੈਂ ਚੀਜ਼ ਗਿਫਟ ਦੇਣ ਲੱਗਾ ਅੱਛਾ ਬੱਚਾ ਆ ਜਿਹੜੀ ਉੱਤੇ ਲੱਗੀ ਆ ਬਾਬਾ ਜੀ ਸੋਨੇ ਦੀ ਲੱਗੀ ਹੋਈ ਹੈ ਅੱਛਾ ਆ ਥੱਲੇ ਸੋਨਾ ਲੱਗਿਆ ਹੋਇਆ ਆ ਸਾਰਾ ਲੱਗਿਆ ਹੋਇਆ ਬਹੁਤ ਬਹੁਤ ਮਾਨੇ ਕਿ ਚੱਲ ਮਹਿੰਗੀ ਤੇ ਐਨ ਤੁਹਾਨੂੰ ਇੱਕ ਨਿਸ਼ਾਨੀ ਦੇਣ ਲੱਗਦਾ ਕਰਮਾ ਵਾਲਾ ਰੱਬ ਤੇ ਮੈਂ ਆਪਦੇ ਬਜ਼ੁਰਗਾਂ ਨੂੰ ਦੇਣੀ ਜੀ ਪਰ ਅੱਜ ਮਨ ਖੁਸ਼ ਹੋ ਕੇ ਮੈਂ ਤੁਹਾਨੂੰ ਦੇਣ ਲੱਗਾ ਸੋਨੇ ਦਾ ਲੱਗਿਆ ਹਾਂ ਸੋਨੇ ਦਾ ਚੱਲ ਬੱਚਾ ਘਰ ਨੂੰ ਚੱਲ ਗੱਡੀ 'ਚ ਬਿਠਾ ਕੇ ਸਵਾ ਸੰਤਾਂ ਨੂੰ ਖਵਾ ਕੇ ਪ੍ਰਸ਼ਾਦ ਚਲੋ ਬੈਠੋ ਬੱਚਾ ਮਾੜੀ ਜੀ ਸੰਤਾਂ ਨਾਲ ਮੈਂ ਗੱਲ ਕਰਨ ਬੈਠੋ ਬੈਠੋ ਬੱਚਾ ਅਸੀਂ ਵੀ ਬੈਠੋ ਬੈਠੋ ਸੁਨਿਆਰ ਦਾ ਪਤਾ ਕਰ ਚੱਲ ਵੀ ਬੱਚਾ ਸਾਧੂ ਚੱਲਦੇ ਪਰੇ ਤੇ ਨਗਰੀ ਬਸਦੀ ਭਲੀ ਚੱਲ ਮੇਰਾ ਪੁੱਤ ਮਾਰ ਸੈਲਫ ਇਹਦੀ